ਟਮਾਟਰ ਤੇ ਅਲੜਾ ਦਾ ਨਗਰਾ ਦੂ ਰੋਹੀ ਅੱਖ ਫੜ ਲੈਂਦੀ ਐ। ਸੋ ਗਾਇਸ ਕੀ ਹਾਲ ਚਾਲ, ਸਭ ਤੋਂ ਫੁੱਲੀ ਸਾਰੇ ਘੈਂਟ ਹੋਵੋਗੇ। ਅੱਜ ਆਪਾਂ ਤੁਹਾਡੇ ਲੈ ਕੇ ਆਏ ਜੀ ਫੇਮ ਰੀਇਮੈਜਿਨਡ ਬਾਈ ਪ੍ਰੇਮ ਢੱਲੋਂ, ਕਰਨ ਮੁੱਲੀ ਅਤੇ ਇੰਦਰਜੀਤ ਦਾ। ਇੰਦਰ ਦਾ ਮਿਊਜ਼ਿਕ ਆ ਬਾਈ ਦਾ, ਠੀਕ ਆ, ਜੋ ਚੈੱਕ ਕਰਦੇ ਹਾਂ। ਲੈਟਸ ਸੀ, ਬਹੁਤ ਛੋਟਾ ਜਿਹਾ ਡਿਸਕ੍ਰਿਪਸ਼ਨ ਦਿੱਤਾ ਬਾਈ ਨੇ, ਕੁਛ ਪੂਰੀ ਟੀਮ ਨਹੀਂ ਦੱਸੀ ਹੈਗੀ ਜਾਂ ਪ੍ਰਮੋਸ਼ਨ ਵਾਲੇ। ਨੋਰਮਲ ਚੈੱਕ ਕਰੀਏ ਗਾਣੇ ਨੂੰ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ, ਆਈ ਥਿੰਕ 10 ਵਜੇ ਆਏ ਸੀ ਨਾ। ਹਾਂ, 63,000 ਵਿਊ ਹੈ, ਨੋਰਮਲ ਬਾਈ ਨੇ ਗਾਣਾ ਰਿਲੀਜ਼ ਕੀਤਾ ਮੈਨੂੰ ਲੱਗਦਾ। ਆਇਓ ਚੈੱਕ ਕਰੀਏ ਫੇਮ ਰੀਇਮੈਜਿਨਡ। ਖਾਸਾ ਕਰਨ ਮੱਲੀ ਬਾਈ ਹੋਰਾਂ ਨੇ 3-4 ਵਾਰ ਮੈਂ ਦੇਖਿਆ ਉਹਨਾਂ ਦਾ, ਉਹ ਗੱਲ ਕਹਿ ਰਹੇ ਸੀਗੇ ਕਿ ਬਹੁਤ ਡਿਫਰੈਂਟ ਚੀਜ਼ ਆ, ਬਹੁਤ ਨਿਊ ਚੀਜ਼ ਆ ਇਹ। ਚੈੱਕ ਕਰਦੇ ਹਾਂ। ਇਟਸ ਨੋਟ ਦ ਸਟਰਗਲ ਦੈਟ ਮੇਕਸ ਅਸ ਆਰਟਿਸਟ ਬਟ ਆਰਟ ਦੈਟ ਮੇਕਸ ਅ ਸਟਰਗਲ। ਓਕੇ, ਕਿ ਮਤਲਬ ਸਾਨੂੰ ਆਰਟਿਸਟ ਬਣਨਾ ਸਾਨੂੰ ਇੱਕ ਸਟਰਗਲ ਨਹੀਂ ਹੈਗੀ, ਜਿਹੜਾ ਆਰਟ ਹੈ ਨਾ ਉਹ ਸਾਨੂੰ ਸਟਰਗਲ ਕਰਵਾਉਂਦਾ ਹੈ। ਨਾਈਸ। ਦਿਲ ਵਿੱਚ ਕੀ ਬੋਲ ਦੱਸਿਆ ਨਹੀਂ ਜਾਣਾ। ਇੱਕਦਮ ਨੂੰ ਸਮਝ ਆਈ ਚੀਜ਼ ਕਿ ਬੰਨਿਆ ਨਹੀਂ ਹੁੰਦਾ, ਜਿਵੇਂ ਯਾਰ ਬੰਦਾ ਕਹਿੰਦਾ ਨਹੀਂ ਯਾਰ ਮੈਂ ਤਾਂ ਬੰਨਿਆ ਪਿਆ ਯਾਰ, ਮੈਨੂੰ ਕੋਈ ਖੋਲ ਦੋ ਸਾਲਾ ਕੇ ਜ਼ਿੰਦਗੀ 'ਚ, ਠੀਕ ਹੈ, ਉਹ ਸਿਸਟਮ ਦਾ ਮੈਨੂੰ ਸਮਝ ਆ ਰਿਹਾ ਵੀਡੀਓ 'ਚ। ਦਿਲ ਵਿੱਚ ਕੀ ਬੋਲ ਦੱਸਿਆ ਨਹੀਂ ਜਾਣਾ, ਮੈਥੋਂ ਹੋਰਾਂ ਵਾਂਗੂ ਉੱਤੋਂ ਉੱਤੋਂ ਹੱਸਿਆ ਨਹੀਂ ਜਾਣਾ। ਦਿਲ ਵਿੱਚ ਕੀ ਬੋਲ ਦੱਸਿਆ ਨਹੀਂ ਜਾਣਾ, ਵਾਹ ਕਿਆ ਬਾਤ ਹੈ, ਕਿਆ ਬਾਤ ਹੈ। ਪ੍ਰੇਮ, ਔਨ ਸੀਰੀਅਸ ਨੋਟ ਵੀਰੇ, ਤੁਸੀਂ ਬਹੁਤ ਸੋਹਣੀਆਂ ਲਾਈਨਾਂ ਲਿਖਦੇ ਆ ਅਤੇ ਤੁਹਾਡੀਆਂ ਇੰਨੀਆਂ ਕੁ ਲਾਈਨਾਂ 'ਚ ਨਾ ਹਰ ਇਨਸਾਨ ਦੀ ਕਹਾਣੀ ਤੁਸੀਂ ਇੱਕ ਤਰੀਕੇ ਨਾਲ ਰੀਇਮੈਜਿਨ ਆ, ਇੱਕ ਤਰੀਕੇ ਨਾਲ ਤੁਸੀਂ ਉਹਨੂੰ ਕਹਿੰਦੇ ਨਾ ਕਿ ਇੱਕ ਤਰੀਕੇ ਨਾਲ ਲੋਕਾਂ ਦੇ ਅੱਗੇ ਪੇਸ਼ ਕਰ ਦਿੱਤੀ ਹੈ, ਠੀਕ ਆ। ਤੁਸੀਂ ਬਹੁਤ ਖਿੱਚ ਕੇ ਗਾਇਆ ਤੁਸੀਂ ਇਸ ਗਾਣੇ ਨੂੰ, ਕਿਉਂਕਿ ਨਾ ਇੱਕ ਦੁੱਖ ਹੁੰਦਾ, ਇੱਕ ਅੰਦਰ ਖਿੱਝ ਹੁੰਦੀ ਹੈ ਨਾ, ਉਹ ਖਿੱਝ ਇਸ ਗਾਣੇ ਵਾਸਤੇ ਜ਼ਰੂਰੀ ਸੀ ਅਤੇ ਉਹ ਸਾਊਂਡ ਮੈਨੂੰ ਬਿਲਕੁਲ ਇਸ ਵੋਕਲ ਦੇ ਵਿੱਚ ਬਾਈ ਤੁਹਾਡੀ ਮਿਲ ਰਹੀ ਹੈ। ਅਤੇ ਇੰਦਰ ਨੇ ਮਿਊਜ਼ਿਕ ਬਹੁਤ ਸੋਹਣਾ ਕੀਤਾ, ਤੁਹਾਡੀ ਵੋਕਲ ਨੂੰ ਅਪਫਰੰਟ ਰੱਖਿਆ ਅਤੇ ਬਹੁਤ ਸੋਹਣਾ ਕੰਮ ਕੀਤਾ, ਅਤੇ ਨਾਲੇ ਹੱਥ ਜਿਹੜੇ ਤੁਹਾਡੇ ਬੰਨੇ ਹੋਏ ਨੇ ਨਾ, ਉਹੀ ਚੀਜ਼ ਆ ਯਾਰ ਕਿ ਹੱਥ ਬੰਨੇ ਹੋਏ ਆ। ਮੈਂ ਥੱਕਿਆ ਪਿਆ ਇਸ ਦੁਨੀਆ ਤੋਂ, ਕਿਵੇਂ ਚੀਜ਼ ਆ, ਠੀਕ ਆ, ਮਤਲਬ ਮੈਂ ਜੋ ਕਰਨਾ ਚਾਹੁੰਦਾ ਉਹ ਕਰ ਨਹੀਂ ਰਿਹਾ, ਜਬ ਜਿਵੇਂ ਕਰ ਰਿਹਾ ਤਾਂ ਲੋਕ ਉਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦੇ ਉਹਦੇ ਖਿਲਾਫ਼, ਬਲਕਿ ਮੇਰੇ ਖਿਲਾਫ਼ ਹੋਰ ਗੱਲਾਂ ਬਣਾਉਂਦੇ ਨੇ, 100 ਚੀਜ਼ਾਂ ਹੁੰਦੀਆਂ ਹੈ ਨਾ। ਸੋ ਇਹ ਗੱਲ ਤਾਂ ਹੈ ਯਾਰ, ਦੁਖੀ ਤਾਂ ਹੁੰਦਾ ਬੰਦਾ। ਵਾਹ ਵਾਹ ਵਾਹ, ਕਹਿੰਦਾ ਮੈਂ ਟਾਕਸਿਕ ਸਾਊਂਡ ਕਰਨ ਲੱਗ ਗਿਆ ਹੋਣਾ, ਹੈ ਨਾ ਹੁਣ ਤੇ ਪਤਾ ਨਹੀਂ ਉਹ ਕੱਲ ਦਾ ਕੌਣ ਐਂਟੀ ਆ ਤੇ ਕੌਣ ਮੇਰੇ ਵੱਲ ਦਾ, ਲੱਗਾ ਹੋਣਾ ਕਰਾ ਟਾਕਸਿਕ ਸਾਊਂਡ ਨਹੀਂ, ਕੱਲਾ ਆ ਮੈਂ ਪਾਵੇਂ ਫੈਸਲੇ ਅਰਾਊਂਡ ਨਹੀਂ, ਤਬੀ ਰੱਖਾਂ ਦਿਲ ਵਿੱਚ ਇੰਨਾ ਦਮ ਨਹੀਂ, ਆਏ ਹਾਏ ਇਸੇ ਲਈ ਬੁਲਾ ਦਿੰਦੀ ਕੰਮ ਨਹੀਂ। ਗੱਲ ਤਾਂ ਪੱਕੀ ਆ, ਕਦੇ ਜਿੱਤ ਕਰੇ ਹੋ ਜਾਵਾਂ ਸਾਧ ਮੈਂ, ਲੱਭਾਂ ਕਿਸੇ ਨੂੰ ਨਾ ਪੜ ਜਾਵਾਂ ਰਾਸ ਮੈਂ। ਉਹ ਕਹਿੰਦਾ ਨੇ ਅੰਦਰ ਰਣਵੀਰ ਕਪੂਰ ਕਿ ਥੋੜ੍ਹੀ ਛੇਤੀ ਕੱਟ ਲੈਣਾ ਚਾਹੀਦਾ, ਨਹੀਂ ਤਾਂ ਗਿਲੇ ਸ਼ਿਕਵੇ ਹੋਣ ਲੱਗ ਜਾਂਦੇ। ਅਤੇ ਦੂਜਾ ਯਾਰ, ਕਈ ਵਾਰ ਨਾ ਵਾਕਈ ਇਹ ਦਿਲ ਕਰਦਾ ਹੁੰਦਾ ਕਿ ਕਿਸੇ ਨਵੇਂ ਸ਼ਹਿਰ 'ਚ, ਕਿਸੇ ਨਵੇਂ ਦੇਸ਼ 'ਚ ਜਾ ਕੇ, ਕਿਸੇ ਨਵੇਂ ਨਾਲ ਇੱਕ ਨਵੀਂ ਆਈਡੈਂਟੀ ਨਾਲ ਰਹਿਣ ਲੱਗ ਜਾਈਏ, ਸਾਰਾ ਫੇਰ ਬਦਲ ਕਰ ਦੇ ਆਈਡੈਂਟੀ ਦਾ, ਸਾਰਾ ਕੁਛ ਚੇਂਜ। ਕਿਉਂਕਿ ਨਾ ਯਾਰ ਦੇਖੋ, ਮੈਂ ਆਪਣੀ ਗੱਲ ਕਰਦਾ, ਚਲੋ ਠੀਕ ਹੈ, ਵੀਰੇ ਦਾ ਮੈਨੂੰ ਨਹੀਂ ਪਤਾ ਬਾਈ ਨਾਲ ਕਿਵੇਂ ਆ ਕੀ ਸੀ ਨਾ, ਆਪਾਂ ਨੂੰ ਸਿਰਫ ਉਹ ਪਤਾ ਜੋ ਬਾਈ ਨਾਲ ਔਨ ਫਰੰਟ ਹੋਇਆ, ਠੀਕ ਆ। ਪਰਸਨਲ ਲਾਈਫ 'ਚ, ਪ੍ਰਾਈਵੇਟ ਲਾਈਫ 'ਚ ਬਹੁਤ ਕੁਛ ਹੁੰਦਾ ਵਾ, ਇਹ ਬੰਦਿਆਂ ਦੀ ਜਾਣ ਸਭ ਦੀ। ਅਤੇ ਮੈਂ ਇਹੀ ਗੱਲ ਕਹੂੰਗਾ ਬਾਰ ਬਾਰ ਕਿ ਇੱਕ ਹੱਦ ਤੱਕ ਸਹਿ ਸਕਦਾ ਹਰ ਬੰਦਾ, ਬਸ ਉਹ ਹੱਦ ਜਿੱਦਣ ਪੂਰੀ ਹੋ ਜਾਂਦੀ ਨਾ, ਬੰਦਾ ਭੱਜਣ ਨੂੰ ਫਿਰ ਰਿਹਾ ਹੁੰਦਾ। ਅਤੇ ਬਾਈ ਗੋਡ ਕਈ ਵਾਰ ਦਿਲ ਕਰਦਾ ਯਾਰ ਭੱਜੇ ਇੱਧਰ ਉੱਧਰ, ਥੋੜ੍ਹਾ ਜਿਹਾ ਫੈਮਿਲੀ ਕਰਕੇ ਰੁਕ ਜਾਈਦਾ, ਨਹੀਂ ਤਾਂ ਲੱਭੀਏ ਨਾ ਕਿਸੇ ਨੂੰ, ਸੌਂ ਲੱਗੇ। ਪਛਾਣ ਪਿੱਛੇ ਰਹਿ ਜੂਗੀ, ਇਸੇ ਗੱਲੋਂ ਡਰਾ ਤੂੰ ਕੱਲੀ ਰਹਿ ਜੂਗੀ, ਭੰਗੀ ਖੈਰ ਢੱਲੋਂ ਲਵੇ ਨਾ ਕੋਈ ਖੋਣੀ,
ਜਮਾਂ ਵੀ ਨਹੀਂ, ਜਮਾਂ ਵੀ ਮੋਹ ਨਹੀਂ ਬਾਈ, ਸੱਚੀ ਗੱਲ ਆ, ਕੋਈ ਹੈ ਨਹੀਂ, ਇੰਨਾ ਸੀਨ ਨਹੀਂ ਹੈਗਾ ਕੋਈ ਵੀ, ਕੋਈ ਫੇਮ ਜਾਂ ਕੁਛ ਅੱਡਾ ਸੀਨ ਸੀਗਾ। ਮੈਂ ਤਾਂ ਆਪਣੇ ਆਪ ਨੂੰ ਬਸ ਜੇ ਮੈਂ ਆਪਣੀ ਗੱਲ ਕਰਦਾ ਹੁੰਦਾ ਯਾਰ ਜ਼ਿਆਦਾ ਤਾਂ, ਠੀਕ ਆ ਬਾਈ ਦੇ ਸਾਨੂੰ ਇੰਨਾ ਪਤਾ ਨਹੀਂ ਹੈਗਾ ਸ਼ੋਰ, ਠੀਕ ਹੈ। ਮੈਂ ਕਹਿੰਦਾ ਜੇ ਮੈਂ ਇੱਥੇ ਰਿਐਕਸ਼ਨ ਕਰਨ ਵੀ ਆਇਆ ਸੀਗਾ ਤਾਂ ਮੈਂ ਆਪਣਾ ਮਨ ਪਰਚਾਉਣ, ਠੀਕ ਹੈ, ਜਾਂ ਉਹ ਚੀਜ਼ ਕਰਨ ਆਇਆ ਸੀ ਜੋ ਮੈਨੂੰ ਆਉਂਦੀ ਆ, ਠੀਕ ਹੈ। ਆਈ ਕੈਨ ਸਪੀਕ ਆਊਟ ਸਪੀਕ ਅਬਾਊਟ ਮਿਊਜ਼ਿਕ, ਆਈ ਕੈਨ ਮੇਕ ਮਿਊਜ਼ਿਕ, ਆਈ ਕੈਨ ਮੇਕ ਵੀਡੀਓਜ਼, ਆਈ ਕੈਨ ਮੇਕ ਫਿਲਮ, ਠੀਕ ਹੈ। ਮੈਂ ਉਹਨਾਂ ਚੀਜ਼ਾਂ ਬਾਰੇ ਜੋ ਸਟੱਡੀ ਕੀਤੀ ਉਹੀ ਚੀਜ਼ਾਂ ਮੈਂ ਦੱਸਦਾ। ਪਰ ਗੱਲ ਕੀ ਹੈ, ਲੋਕ ਨਾ ਕਈ ਵਾਰ ਨਾ ਕਿਸੇ ਦਿਨ ਕੋਈ ਚੀਜ਼ ਹੁੰਦੀ ਹੈ ਕਿ ਸਾਡਾ ਕਈ ਵਾਰ ਤਾਂ ਨਾ ਦਿਲ 'ਚ ਜੋ ਆ ਰਿਹਾ ਹੁੰਦਾ ਬੰਦਾ ਕਹਿ ਵੀ ਨਹੀਂ ਸਕਦਾ, ਕਿ ਸਾਹਮਣੇ ਵਾਲੇ ਆਰਟਿਸਟ ਦੇ ਜਿਹੜੇ ਫੈਨ ਨੇ ਉਹਨਾਂ ਨੇ ਗੁੱਸੇ ਹੋ ਜਾਣਾ। ਸੌ ਚੀਜ਼ਾਂ ਹੁੰਦੀਆਂ ਆ ਲਾਈਫ 'ਚ, ਬੰਦੇ ਦੇ ਹੱਥ ਬੰਨੇ ਹੀ ਨੇ, ਬਾਈ ਗੋਡ, ਜਿਵੇਂ ਪ੍ਰੇਮ ਨੇ ਦਿਖਾਇਆ ਨਾ ਵੀਡੀਓ 'ਚ, ਹੱਥ ਬੰਨੇ ਹੀ ਪਏ ਨੇ 24 ਘੰਟੇ। ਸਾਨੂੰ ਕੀ ਨੇ ਆ ਮਨਾਉਣਾ, ਸਾਤੋਂ ਰੁੱਸਿਆ ਨਹੀਂ ਜਾਣਾ, ਕੋਈ ਨਹੀਂ ਮਨਾਉਂਦਾ ਵੀਰੇ, ਦਿਲ ਵਿੱਚ ਕੀ ਕੀ ਬੋਲ ਦੱਸਿਆ ਨਹੀਂ ਜਾਣਾ, ਦਿਲ ਵਿੱਚ ਕੀ ਕੀ ਬੋਲ ਦੱਸਿਆ ਨਹੀਂ ਜਾਣਾ, ਦਿਲ ਵਿੱਚ ਕੀ ਕੀ ਬੋਲ ਦੱਸਿਆ ਨਹੀਂ ਜਾਣਾ। ਸੌ ਲੱਗੇ ਮੈਂ ਸਭ ਜੀ ਲਿਆ, ਮੇਰੀ ਹੁਣ ਕੋਈ ਨਾ ਖਵਾਇਸ਼ ਨਹੀਂ, ਜੇ ਇੱਥੇ ਨਾ ਨਾ ਮਿਲੇ ਅੰਬਰੀ ਮਿਲਾਂਗੇ, ਸ਼ਾਰਟ ਐਡੀਟਰ ਐਂਡ ਡਾਇਰੈਕਟਰ ਬਾਏ ਕਰਨ ਮੱਲੀ, ਮੇਰਾ ਬਹੁਤ ਸੋਹਣਾ ਕੰਮ ਕੀਤਾ ਤੁਸੀਂ। ਤੁਸੀਂ ਬਸ ਇੱਕ ਜਿਹੜੀ ਚੀਜ਼ ਸਭ ਤੋਂ ਵਧੀਆ ਤਰੀਕੇ ਨਾਲ ਬਾਈ ਨੇ ਦਿਖਾਈ ਨਾ ਵੀਡੀਓ ਦੇ ਵਿੱਚ, ਉਹ ਇਹ ਹੈ ਕਿ ਇੱਕ ਇਨਸਾਨ ਹੈ ਉਹ ਬੰਨਿਆ ਪਿਆ, ਚਾਹੇ ਦੁਨੀਆ ਦੇ ਕਿਸੇ ਵੀ ਕੋਨੇ 'ਚ, ਚਾਹੇ ਉਹ ਸ਼ਹਿਰ 'ਚ ਆ, ਚਾਹੇ ਉਹ ਪਿੰਡ 'ਚ ਆ, ਚਾਹੇ ਉਹ ਨਹਿਰ ਕਿਨਾਰੇ ਆ, ਚਾਹੇ ਕਿਤੇ ਵੀ ਆ, ਪਰ ਉਹਦੇ ਹੱਥ ਬੰਨੇ ਹੋਏ ਨੇ, ਬਸ ਦੈਟਸ ਇਟ। ਬਾਕੀ ਮਿਲਾਂਗੇ ਅੰਬਰੀ, ਘੈਂਟ ਕੰਮ ਯਾਰ, ਪ੍ਰੇਮ ਵੀਰੇ ਬਹੁਤ ਸੋਹਣਾ ਕੰਮ ਕੀਤਾ, ਰਿਸਪੈਕਟ ਆ ਤੁਹਾਡੇ ਲਈ, ਖਿੱਚ ਕੇ ਰੱਖੋ, ਸਤਿ ਸ਼੍ਰੀ ਅਕਾਲ।